या पर भी नहीं आ गया देखो आ देखो आ देखो थोड़े बल्कि यही पैसे डालना जा गया डालरा जा इंडिया दे 28000 रुपए 28000 रुपए रेंट देना एक दिन लिए आ रहे कि कोई रूम बुक हो जाए आ काले शीशे ए साडी गड्डी है काले लाल गड्डी रंग हरी गाइस सत श्री अकाल की हाल चाल ठेड़ा सारे कल दे व्लॉग्स जिवें तुसीं देखिया कि अमृतसर तों आए दुबई दुबई एयरपोर्ट सीधा ही आबू धाबी आ गए ते कल राती असीं आबू धाबी पहुँच गए ही ते गगन के रिलेटिव दा इत्थे घर ही सो उत्थे रुके आ ते अज मतलब अगले दिन शामी हुण आपां रूम चों निकले आ जी ते हुण चलने आ थोड़ा आबू धाबी जिहड़ा लोकल आ इत्थे लागे बन्ने ओह सारा घुम्मण वास्ते वैलकम बैक टू चैनल गाइस आई होप तुसीं कैंडो वैसे अरे दुबई रहना ही दुबई दे विच असीं होटल बुक कराया ही पर साडा ओह कैंसल हो गया ते राइट नाउ जो कि होटल के प्राइजस ने बहुत ही ज़्यादा अपने क्योंकि यार 31 मार्च तक कुछ चीज़ा जी कि बंद हो जाने जिमें कि एक्सपो 31 मार्च में खत्म हो जाना सो ता करके होटल के प्राइजस जोड़ा अं बुक कराया ही वो कराया ही 200 दराम च तो अज जो बुक करते हैं तो वह प्राइज़ है वा 1.4K दराम 1400 दराम का सेम रूम तो जे आप 1 अप्रैल में उही रूम बुक कराने तो फिर वह प्राइज़ 200 दराम मतलब कि जे अगले 3-4 दिन ना रूम्स के प्राइजिस बहुत ही ज़्यादा ने सो अं कोशिश कर रहे हैं कि कोई रूम बुक हो जाए तो अभी तुम आवाज़ सुन रहे हो पिछे गड्डिया ड्रिफ्ट हो रही है सो सामने जोड़ा विला वा यार इन्ना क सोहना वा तुम देख ही सकते हो दुबई दे विच गर्मी तो हैगी है पर दुबई च गर्मी सिर्फ उदो लगती जो आप बाहर घूमते हैं गड्डी ट्रैवल करते हैं ए सी लगा होंगे कार च जो अंदर घर से रहने रूम च ए सी लगा होंगे सो अंदर तो ऐ लगता कि जिवें कनेडा अमरीका वा जो आप दुबई च बाहर घूमते ना गर्मी तो उदो पता लगता पर गर्मी होंगी 11 बजे तो लैके 3-4 बजे तक मतलब अंतर की गर्मी होंगी ताइ करके आप निकले नहीं हूँ टाइम हो गया जी 5:30 शाम के तो हूँ निकले थोड़ा बहुत करंसी एक्सचेंज करो क्योंकि इंडिया तो आप डॉलर लैके आए ही तो हूँ आप दिराम्स एक्सचेंज कराने सो वो करा जा रहे हैं अपने रास्ते फोटो शूट करी जाते हैं हाँ जी अं दिखा रहे कि देखो पैसे है पर असी होटल तो स्पेंड नहीं करने यार क्योंकि होटल से यार आप सौन जाना बस ऐसे करके जी एक्टिविटी सोच रहे हैं थोड़ी महंगी ने हाँ डॉलर थोड़े ना सेटलमेंट कर रहे हैं क्योंकि यार जिथे पैसे बचते हैं बचाने चाहिए चाहिए भावे थोड़े को ज्यादा हो भावे थोड़े हो जिथे पैसे बचते बचाओ बचाओ जिहड़े आबू धाबी के लागे बने फरारी वर्ल्ड आ जा होर भी इतने लोकेशन वा वह घूमिए सो अगे देखते हैं कि बनता हाले तो यार पहला आप थोड़ा मार्केट घूम जाना लागे बन्ने सो तैयारी खिंच ली हुई है परने बन ले हुए हूँ तो पूरे फ्रैश सवेरे उठे ही 10-11 बजे यार गर्मी इन्नी ना लेना इतने वाईफाई की बड़ी दिक्कत यार जो इतों का वाईफाई आचों चलता बिचों बंद हो जाता व्लॉग नहीं अपलोड होते यार मेन चीज़ है हम बनावे तो अपलोड करके तुम दिखावे सो अपलोडिंग भी थोड़ी दिक्कत आ मतलब कि जदों के अमृतसर तो निकले पहले तो मेरा पासपोर्ट घर रह गया जदों के अमृतसर तो निकले काफ़ी मुश्किलों का सामना कर रहे हैं जेडे धक्के लिखे जिंदगी वज रहे तो खा रहे हैं बस तो अगे देखो कि बनता हम चलो आ जाओ चलिए डॉलर जा क्योंकि डॉलर च कमाने यार यूट्यूब तो बहुत ज्यादा इनकम आ रही है US डॉलर तो असं सोच रहे हैं कि एक्टिविटी जो जो सा प्लान कि होटल से आप पैसे घट स्पेंड करिए जी एक्टिविटीज़ कर थोड़ी कोस्टली ने सो वो आप सारा सैटलमेंट कर रहे हैं रेंज लगी हुई है ये अपनी नहीं है पर आ यार विला बहुत ही घैंट जी पर साडा आ वाला विला आ वाला ओथे जी इहदे थले अंदर कमरा अंदर नु ऐ करके पर यार पर सवेर तक ना बड़ा बोरिंग जा ही हुण उठे हां तैयार होए हां हुण सब तो पहले चलने लागे मार्केट चों करंसी एक्सचेंज कराने वास्ते डॉलर नु आपां दिराम च करना वा हाँ ये साड़ी गड्डी है जी अपनी काले शीशे मेरा चैनल का सेटअप भी है काले काले शीशे ये साड़ी गड्डी है लाल गड्डी रंग तो गाइस हुण असीं चले आ जी पत्नी यार मैनू खुशी हो रही है यूट्यूब मनी हाथ से देख के पता कि जो बैंक च आते लग जाए बस नंबर आए आ पर जो नोट नोट जो हाथ आते ना ਉਹ ਲੱਗ ਜੀ ਫੀਲ ਹੁੰਦੀ ਹੈ ਕਿ ਆਪਾਂ ਆ ਕਮਾਉਣ ਦੇ ਯਾਰ ਇੱਥੇ ਰਹਿ ਗਏ ਜੈਸ ਇੱਥੇ ਰਹਿ ਗਏ ਮਤਲਬ ਕਿ ਇੰਨੀ ਨਾ ਸਮਝਿਓ ਪਰ ਇਹ ਕੀ ਗੁਜ਼ਾਰਾ ਹੋਈ ਜਾਂਦਾ ਵਾ ਅੱਧੇ ਤਾਂ ਐਵੇਂ ਖਰਚ ਦੇਈਦੇ ਆ ਇਹ ਦੋਵਾਂ ਦੀ ਇਹ ਨਾ ਲੋਕੀਆਂ ਨੇ ਇਦਾਂ ਕਹੀ ਜਾਓ ਇਹ ਤੋਂ ਜੱਜ ਕਰ ਲੈਣਗੇ ਅੱਛਾ ਇੰਨੇ ਹੁੰਦੇ ਆ ਇੰਨੇ ਨਹੀਂ ਮਤਲਬ ਇਕੱਠੇ ਜੋ ਵੀ ਆਪਾਂ ਬਜਟ ਲੈ ਕੇ ਆਪਾਂ ਇੰਡੀਆ ਤੋਂ ਸਾਰੇ ਆ ਵਾ ਸੋ ਇਹ ਚ ਆਪਾਂ ਜਿੰਨੀਆਂ ਵੀ ਐਕਟੀਵਿਟੀਆਂ ਕਰਨੀਆਂ ਨੇ ਤਿੰਨੇ ਜਾਣੇ ਦੇ ਆ ਤੇ ਹੁਣ ਚੱਲੇ ਆਪਾਂ ਅੱਗੇ ਮਾਰਕੀਟ ਦੇਖਦੇ ਆ ਕੀ ਮੁੱਲ ਚਾਲਾ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੰਨੇ ਦਰਾਮ ਮਿਲਦੇ ਸਾਨੂੰ ਆਹੋ
ਤੋਂ ਅਸੀਂ ਹੈਗੇ ਜੀ ਅਲਰੀਮ ਆਈਲੈਂਡ ਤੇ ਇੱਥੇ ਹਵਾ ਇੰਨੀ ਕਿ ਚਾਰਾ ਤੇ ਚੱਲ ਰਹੀ ਹੈ ਇੰਨੀ ਠੰਡੀ ਹਵਾ ਚੱਲ ਰਹੀ ਆ ਓਏ ਹੋਏ ਸ਼ਾਇਦ ਤੁਹਾਨੂੰ ਆਵਾਜ਼ ਤੋਂ ਪਤਾ ਲੱਗ ਗਿਆ ਹੋਊਗਾ ਤੇ ਜਿਹੜੀ ਸਾਹਮਣੇ ਬਿਲਡਿੰਗ ਆ ਯਾਰ ਉਹ ਤਾਂ ਬਹੁਤ ਹੀ ਸੋਹਣੀ ਲੱਗ ਰਹੀ ਹੈ ਜਿਹੜੀ ਪਿੰਕ ਕਲਰ ਦੀ ਆਊਟਲਾਈਨਿੰਗ ਆ ਲਾਈਟਸ ਦੀ ਉਹ ਘੈਂਟ ਆ ਤੇ ਹੁਣ ਦੋ ਤਿੰਨ ਜ਼ਰੂਰੀ ਕੰਮ ਹੋ ਰਹੇ ਹੈਗੇ ਇੱਕ ਤਾਂ ਯਾਰ ਸਾਡੇ ਜਿੱਥੇ ਆਪਾਂ ਰਹਿ ਰਹੇ ਉੱਥੇ ਵਾਈਫਾਈ ਦੀ ਦਿੱਕਤ ਆ ਸੋ ਇੱਕ ਤਾਂ ਆਪਾਂ ਆਪਣੀ ਸਿਮ 'ਚ ਡਾਟਾ ਰੀਚਾਰਜ ਕਰਨਾ ਵਾ ਤੇ ਉਹ ਵੀ ਹੁਣ ਸ਼ੋਪ 'ਤੇ ਚੱਲੇ ਆ ਸਬਸਕ੍ਰਾਈਬ ਕਰਨਾ ਤੇ ਕਰ ਲਿਓ ਸਬਸਕ੍ਰਾਈਬ ਚੈਨਲ ਤੇ ਬਸ ਆਪਾਂ ਠੰਡੀ ਠੰਡੀ ਹਵਾ ਕੰਮ ਆਰਾਮ ਉਹ ਡਾਲਰ ਚ ਐਕਸਚੇਂਜ ਕਰਾਉਣੇ ਆ ਹਾਂ ਤੇ ਥੋੜਾ ਘੁੰਮਣਾ ਕਰਨਾ ਵਾ ਥੋੜਾ ਘੁੰਮਣਾ ਇੱਕ ਕੰਬਲ ਲੈਣਾ ਇੱਕ ਲੋਈ ਲੈਣੀ ਯਾਰ ਠੰਡ ਸੱਚੀ ਬੜੀ ਜੋ ਕਿ ਕਿਤੇ ਦੁਬਈ 'ਚ ਗਰਮੀ ਗਰਮੀ ਗਾਇਸ ਹੁਣ ਅਸੀਂ ਆਬੂ ਧਾਬੀ ਮਰੀਨਾ ਮੋਲ ਮਰੀਨਾ ਸਾਈਡ ਆਏ ਹਾਂ ਇੱਧਰ ਬੀਚ ਦੇ ਕੰਢੇ ਹਵਾ ਇੱਥੇ ਇੰਨੀ ਕਿ ਜ਼ਿਆਦਾ ਠੰਡੀ ਚੱਲ ਰਹੀ ਹੈ ਨਾ ਅਤੇ ਕਾਫੀ ਤੇਜ਼ ਹਵਾ ਚੱਲ ਰਹੀ ਆ ਅਤੇ ਮੇਰੀ ਸਿਰ ਪੀੜ ਵੀ ਹੋਣ ਲੱਗ ਪਈ ਆ ਥੋੜ੍ਹੀ ਥੋੜ੍ਹੀ ਅਤੇ ਕਾਫੀ ਸਹੀ ਹੈ ਯਾਰ ਬਈ ਆਬੂ ਧਾਬੀ ਵੀ ਸ਼ਹਿਰ ਕਾਫੀ ਸੋਹਣਾ ਵਾ ਜਿੱਥੇ ਅੱਜ ਆਪਾਂ ਘੁੰਮੇ ਹਾਂ ਬਾਕੀ ਕੱਲ੍ਹ ਸਵੇਰੇ ਘੁੰਮਾਂਗੇ ਜਿਹੜੀਆਂ ਇੱਥੋਂ ਦੀਆਂ ਮੇਨ ਲੋਕੇਸ਼ਨਸ ਨੇ ਹਵਾ ਕਰਕੇ ਆਵਾਜ਼ ਦੀ ਕੁਆਲਿਟੀ ਥੋੜ੍ਹੀ ਖਰਾਬ ਆ ਰਹੀ ਹੋ ਗਈ ਬੀਚ ਦੇ ਕੰਢੇ KFC ਦੇ ਫਰਾਈਜ਼ ਐਂਡ ਪਿਕਲ ਇੰਜੋਏ ਕਰ ਰਹੇ ਹਾਂ ਅਤੇ ਇੱਥੇ ਸਾਰੇ ਇੱਧਰੋਂ ਆਉਂਦੇ ਆ ਗੇੜੀ ਮਾਰ ਕੇ ਜਾਂਦੇ ਇੱਧਰ ਹੁਣ ਤੱਕ ਜਿੰਨਾ ਆਬੂ ਧਾਬੀ ਘੁੰਮਿਆ ਵਾ ਬਹੁਤ ਹੀ ਸੋਹਣਾ ਸੀ ਅਤੇ ਇੱਧਰ ਪੂਰਾ ਪਨੀਰ ਖਾਧਾ ਜਾਣ ਡਿਆ ਪਨੀਰ ਅਤੇ ਇੱਧਰ ਆਪਾਂ ਬੀਚ ਦੇ ਕਿਨਾਰੇ ਹੀ KFC ਦੁਕਾਨ ਲਾ ਲਈ ਹੋਈ ਆ ਇੱਕ ਤਾਂ ਯਾਰ ਇਹਨਾਂ ਦਾ KFC ਦਾ ਸੈਲਡ ਪਹਿਲੀ ਵਾਰ ਖਾਧਾ ਵਾ ਜਿੰਨਾ ਵੀ ਆਬੂ ਧਾਬੀ ਘੁੰਮੇ ਆ ਬਹੁਤ ਹੀ ਸੋਹਣਾ ਸੀ ਯਾਰ ਬਾਕੀ ਕੱਲ ਸਵੇਰੇ ਘੁੰਮਾਂਗੇ ਜਿਹੜੀਆਂ ਇੱਥੋਂ ਦੀਆਂ ਮੇਨ ਲੋਕੇਸ਼ਨ ਆਬੂ ਧਾਬੀ ਦੀਆਂ ਹੁਣ ਤਾਂ ਅਸੀਂ ਆਬੂ ਧਾਬੀ ਮਰੀਨਾ ਸਾਈਡ ਆ ਬੀਚ ਦੇ ਕੰਢੇ ਤੇ ਬਸ ਬੈਠੇ ਆ ਖਾ ਪੀ ਰਹੇ ਆ ਇੰਜੋਏ ਕਰ ਰਹੇ ਆ ਗਾਈਸ ਹੁਣ ਸਿਰਫ ਘੁੰਮ ਫਿਰ ਕੇ ਵਾਪਸ ਆ ਚੁੱਕੇ ਕੋਈ ਵੀ ਕੰਮ ਨਹੀਂ ਹੋਇਆ ਨਾ ਹੀ ਕਰੰਸੀ ਐਕਸਚੇਂਜ ਹੋਈ ਜਿਹੜੀ ਸ਼ੋਪ 'ਤੇ ਜਾਣਾ ਸੀ ਉਹ ਬੰਦ ਹੋ ਗਈ ਕਿਉਂਕਿ ਆਪਾਂ ਲੇਟ ਹੋ ਗਈ 10:30 ਹੋ ਗਈ ਸਿਮ ਵਾਲਾ ਕੰਮ ਵੀ ਨਹੀਂ ਹੋਇਆ ਸਿਮ ਵਾਲਾ ਕੰਮ 'ਤੇ ਆਪਾਂ ਹੁਣ ਔਨਲਾਈਨ ਕਰ ਰਹੇ ਹਾਂ 250 ਦਿਰਾਮ ਦੇ ਵਿੱਚ ਸਾਨੂੰ 10 ਦਿਨਾਂ ਲਈ ਅਨਲਿਮਿਟਡ ਡਾਟਾ ਮਿਲ ਰਿਹਾ ਵਾ ਸੋ ਉਹ ਬੈਸਟ ਆ 2-3 ਦਿਨਾਂ 'ਚ ਆਪਾਂ ਹੋਟਲ 'ਚ ਸ਼ਿਫਟ ਕਰ ਲੈਣਾ ਫਿਰ ਆਪਾਂ ਵਾਈਫਾਈ ਚਲਾਵਾਂਗੇ ਅਨਲਿਮਿਟਡ ਪਲਾਨ ਬਾਏ ਕਰੇਗੀ ਉਸ ਤੋਂ ਥੱਲੇ ਵਾਲੇ 200 ਦਿਰਾਮ 150 ਦਿਰਾਮ ਦੇ ਵਿੱਚ ਮਤਲਬ ਕਿ 30 GB 50 GB 60 GB ਉਹ ਤਾਂ ਯਾਰ 2-3 ਦਿਨ ਵੀ ਨਹੀਂ ਕੱਢਦੇ ਕਿਉਂਕਿ 3 ਫੋਨ ਕਨੈਕਟ ਹੋਣੇ ਆ ਸੋ ਤਾਂ ਕਰਕੇ ਅਨਲਿਮਿਟਡ ਆਪਾਂ ਬਾਏ ਕਰ ਰਹੇ ਹਾਂ 250 ਦਿਰਾਮ ਦੇ ਵਿੱਚ 10 ਦਿਨਾਂ ਲਈ ਅਨਲਿਮਿਟਡ ਡਾਟਾ ਅਤੇ ਹੁਣ ਰੀਚਾਰਜ ਕਰ ਲਿਆ ਜੀ ਹੁਣ ਸਪੀਡ ਟੈਸਟ ਕਰਦੇ ਹਾਂ ਕਿੰਨੀ ਸਪੀਡ ਆ ਰਹੀ ਆ ਸਾਨੂੰ ਅਪਲੋਡਿੰਗ ਜ਼ਿਆਦਾ ਚਾਹੀਦੀ ਬਸ ਇਹ ਤਾਂ ਡਾਊਨਲੋਡ ਵਾਧੂ ਆ ਯਾਰ ਸਪੀਡ ਡਾਊਨਲੋਡ ਹਾਂ 100 Mbps ਚਲੇ 100 Mbps ਡਾਊਨਲੋਡ ਆ ਅਪਲੋਡਿੰਗ ਦੇਖਦੇ ਹਾਂ ਅਪਲੋਡਿੰਗ ਵੀ ਇੰਨੇ ਤੋਂ ਉੱਤੇ ਜਾਣੀ ਚਾਹੀਦੀ ਡਾਟਾ ਵਾਲਾ ਤਾਂ ਆਪਣਾ ਇਸ਼ੂ ਸੋਲਵ ਹੋ ਗਿਆ ਕਰੰਸੀ ਆਪਾਂ ਹੁਣ ਕੱਲ੍ਹ ਨੂੰ ਐਕਸਚੇਂਜ ਕਰਾਵਾਂਗੇ ਅਤੇ ਹੁਣ ਮੈਂ ਟੂਰ ਪੈਕੇਜ ਇੱਕ ਬੁੱਕ ਕਰ ਰਿਹਾ ਵਾਂ ਜਿਹੜਾ ਆਬੂ ਧਾਬੀ ਦਾ ਸਾਰਾ ਜੋ ਵੀ ਘੁੰਮਾਵਾਂਗੇ ਜਿਹੜੀਆਂ ਵੀ ਇੱਥੋਂ ਦੀ ਆਬੂ ਧਾਬੀ ਦੀਆਂ ਮੇਨ ਮੇਨ ਲੋਕੇਸ਼ਨਸ ਹੈਗੀਆਂ ਨੇ ਘੁੰਮਾਂਗੇ ਕੱਲ੍ਹ ਨੂੰ ਫਰਾਰੀ ਵਰਲਡ ਵੀ ਜਾਵਾਂਗੇ ਸੋ ਉਹ ਸਾਰਾ ਪਲਾਨ ਹੁਣ ਕਰ ਰਹੇ ਹਾਂ ਉਹ ਬੁਕਿੰਗ ਕਰ ਰਹੇ ਹਾਂ ਜੇ ਤਾਂ ਕਨਫਰਮ ਹੋ ਗਈ ਡਾਟਾ ਪਹਿਲਾਂ ਬਾਏ ਕਰਕੇ ਜੇ ਤਾਂ ਕਨਫਰਮ ਹੋ ਗਈ ਤਾਂ ਕੱਲ੍ਹ ਫਿਰ ਆਪਾਂ ਸਾਰਾ ਆਬੂ ਧਾਬੀ ਘੁੰਮਾਂਗੇ ਦਿਨ ਟਾਈਮ ਹੁਣ ਤਾਂ ਸਿਰਫ ਆਪਾਂ ਲੋਕਲ ਥੋੜ੍ਹਾ ਬਹੁਤ ਘੁੰਮ ਫਿਰ ਕੇ ਆਏ ਜਿੰਨਾ ਵੀ ਘੁੰਮੇ ਆ ਪਰ ਆਬੂ ਧਾਬੀ ਵੀ ਯਾਰ ਕਾਫੀ ਸੋਹਣਾ ਵਾਪਸ ਆ ਕੇ ਫਿਰ ਮੈਂ ਹੋਟਲ ਚੈੱਕ ਕੀਤੇ ਹੁਣ ਤਾਂ 1500 ਦਿਰਾਮ ਸ਼ੋਅ ਕਰ ਰਿਹਾ 1500 ਦਿਰਾਮ ਇੰਡੀਆ ਦੇ 30,000 ਰੁਪਏ ਇੱਕ ਦਿਨ ਦਾ ਸੋ ਉਹਦਾ ਵਰਥ ਨਾਲੇ ਬਜਟ ਤੋਂ ਆਊਟ ਆ ਸੋ ਹੁਣ 2 ਕੁ ਦਿਨ ਆਪਾਂ ਇੱਥੇ ਰੁਕਾਂਗੇ ਆਬੂ ਧਾਬੀ ਸਾਰਾ ਘੁੰਮਾਂਗੇ ਅਤੇ ਫਿਰ ਆਪਾਂ ਦੁਬਈ ਸ਼ਿਫਟ ਕਰਾਂਗੇ ਹੋਟਲ 'ਚ ਚਲੋ ਇਸ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਹੋਪ ਕਰਦੇ ਕਿ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋ ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਕਿਉਂਕਿ ਦੁਬਈ ਦੇ ਬਹੁਤ ਹੀ ਘੈਂਟ ਘੈਂਟ ਵਲੌਗਸ ਆਨ ਦਾ ਵੇ ਆ ਸੋ ਮਿਲੇ ਤੁਹਾਨੂੰ ਅਗਲੇ ਵਲੌਗ 'ਚ ਟਿਲ ਦੈਨ ਬਾਏ ਬਾਏ ਟੇਕ ਕੇਅਰ ਧਿਆਨ ਰੱਖੋ ਰੱਬ ਰੱਖਾ
ਉਹ ਜਾ ਉਹਦੀ ਇਹਦੀ ਡਾਊਨਲੋਡ ਸਪੀਡ ਤਾਂ ਆ ਰਹੀ ਆ 102 Mbps ਤੇ ਅਪਲੋਡਿੰਗ 4 Mbps ਆ 2 GB ਦੀ ਫਾਈਲ ਆ 1 ਘੰਟਾ ਲੱਗ ਰਿਹਾ 40% ਹਲੇ ਹੋ ਗਈ ਆ 2 ਘੰਟੇ ਲੱਗਣਗੇ ਅਪਲੋਡ ਨੂੰ।